ਸ਼ਹਾਬ-ਉਦ-ਦੀਨ ਗੌਰੀ ਅਤੇ ਦਿੱਲੀ ਸਲਤਨਤ ਦੀ ਸਥਾਪਨਾ। ਮਹਿਮੂਦ ਦੀ ਮੌਤ ਨਾਲ ਹਿੰਦੂ-ਮੁਸਲਿਮ ਦੁਸ਼ਮਣੀ ਖਤਮ ਨਹੀਂ ਹੋਈ, ਪਰ ਬਾਅਦ ਦੇ ਪੜਾਅ ਤੇ ਵੀ ਮਤਭੇਦ ਜਾਰੀ ਰਹੇ। ਸ਼ਹਾਬ-ਉਦ-ਦੀਨ ਗੌਰੀ ਦੇ ਸਮੇਂ ਦੌਰਾਨ ਵੀ ਗਜ਼ਨਵੀਆਂ ਦੁਆਰਾ ਹਿੰਦੂ ਖੇਤਰ ਵਿੱਚ ਘੁਸਪੈਠ ਜਾਰੀ ਸੀ। ਉਸ ਦਾ ਸਭ ਤੋਂ ਭਿਆਨਕ ਮੁਕਾਬਲਾ ਅਜਮੇਰ ਅਤੇ ਦਿੱਲੀ ਦੇ ਸ਼ਕਤੀਸ਼ਾਲੀ ਰਾਜਾ ਪ੍ਰਿਥਵੀ ਰਾਜ ਨਾਲ ਸੀ। ਗੌਰੀ ਦੀ ਮੌਤ 1206 ਤੋਂ ਬਾਅਦ ਗੁਲਾਮ ਰਾਜਵੰਸ਼ ਨੇ ਕੁਤਬ-ਉਦ-ਦੀਨ ਐਬਕ ਨੂੰ ਸ਼ਾਸਕ ਵਜੋਂ ਉਪ-ਮਹਾਂਦੀਪ ਉੱਤੇ ਆਪਣਾ ਰਾਜ ਸਥਾਪਿਤ ਕੀਤਾ ਅਤੇ ਦਿੱਲੀ ਸਲਤਨਤ ਦੀ ਸਥਾਪਨਾ ਕੀਤੀ। ਫਿਰ ਬਲਬਨ, ਖਲਜੀਆਨ, ਤੁਗਲਕ, ਸੱਯਦ ਅਤੇ ਲੋਧੀਆਂ ਦਾ ਘਰ ਆਇਆ ਜਿਨ੍ਹਾਂ ਨੇ ਦਿੱਲੀ ਸਲਤਨਤ ਦੇ ਟੁੱਟਣ ਤੱਕ ਭਾਰਤ ਉੱਤੇ ਸਫਲਤਾਪੂਰਵਕ ਰਾਜ ਕੀਤਾ। ਇਸ ਸਮੇਂ ਦੌਰਾਨ ਸਾਨੂੰ ਹਿੰਦੂ-ਮੁਸਲਿਮ ਵੰਡ ਦੀਆਂ ਕਈ ਉਦਾਹਰਣਾਂ ਮਿਲਦੀਆਂ ਹਨ। ਦਿੱਲੀ ਸਲਤਨਤ ਦੇ ਟੁੱਟਣ ਤੋਂ ਬਾਅਦ ਹਿੰਦੂਆਂ ਨੇ ਕੁਝ ਖੇਤਰਾਂ ਵਿੱਚ ਆਪਣੇ ਆਪ ਨੂੰ ਦੁਬਾਰਾ ਸਥਾਪਿਤ ਕੀਤਾ। ਉਦਾਹਰਨ ਲਈ 1336 ਵਿੱਚ ਵਿਜੇਨਗਰ ਨਾਮ ਦਾ ਇੱਕ ਵੱਡਾ ਅਤੇ ਮਹੱਤਵਪੂਰਨ ਹਿੰਦੂ ਰਾਜ ਸਥਾਪਿਤ ਕੀਤਾ ਗਿਆ ਸੀ। ਦੱਖਣ ਵਿੱਚ ਹਿੰਦੂ ਸ਼ਕਤੀ ਦੀ ਪੁਨਰ ਸੁਰਜੀਤੀ ਅਤੇ ਖੇਤਰ ਵਿੱਚ ਇੱਕ ਸ਼ਕਤੀਸ਼ਾਲੀ ਰਾਜਨੀਤਿਕ ਧਾਰਮਿਕ ਲਹਿਰ ਦਾ ਉਭਾਰ ਹੋਇਆ। ਇਸ ਮਾਹੌਲ ਵਿੱਚ ਹਰੀਸ਼ਨ ਅਤੇ ਬੁੱਕਾ, ਦੋ ਭਰਾ ਜੋ ਪਹਿਲਾਂ ਇਸਲਾਮ ਕਬੂਲ ਕਰ ਚੁੱਕੇ ਸਨ, ਮੁੜ ਹਿੰਦੂ ਧਰਮ ਵਿੱਚ ਪਰਿਵਰਤਿਤ ਹੋ ਗਏ। ਦਿੱਲੀ ਪ੍ਰਤੀ ਵਫ਼ਾਦਾਰ ਰਹਿਣ ਦੀ ਬਜਾਏ ਹਰੀਸ਼ਨ ਨੇ ਆਪਣੇ ਆਪ ਨੂੰ ਆਜ਼ਾਦ ਘੋਸ਼ਿਤ ਕੀਤਾ ਅਤੇ ਵਿਜੇਨਗਰ ਦੀ ਨਵੀਂ ਰਾਜਧਾਨੀ ਦੀ ਨੀਂਹ ਰੱਖੀ। ਮੁਸਲਿਮ ਸਾਮਰਾਜ ਦਾ ਪਤਨ ਅਤੇ ਹਿੰਦੂ ਸੈਨਿਕ ਸ਼ਕਤੀ ਦੀ ਪੁਨਰ ਸੁਰਜੀਤੀ ਇਸ ਸਮੇਂ ਦੌਰਾਨ ਸ਼ੁਰੂ ਹੋਈ ਜਦੋਂ ਮੁਸਲਮਾਨਾਂ ਨੂੰ ਦੱਖਣ ਤੋਂ ਬਾਹਰ ਕਰ ਦਿੱਤਾ ਗਿਆ ਅਤੇ ਪੂਰੇ ਇਸਲਾਮ ਨੇ 1526 ਤੱਕ ਭਾਰਤ ਵਿੱਚ ਲਗਾਤਾਰ ਜ਼ਮੀਨ ਗੁਆ ਦਿੱਤੀ, ਜਿਵੇਂ ਕਿ ਦਿੱਲੀ ਸਾਮਰਾਜ ਦੇ ਟੁੱਟਣ ਅਤੇ ਮੂਰਖਤਾ ਨਾਲ। ਹਿੰਦੂ ਰਾਜਾਂ ਦਾ ਉਭਾਰ, ਜਿਵੇਂ ਕਿ ਹਿੰਦੂ ਧਾਰਮਿਕ ਅਤੇ ਸੱਭਿਆਚਾਰਕ ਪੁਨਰ ਸੁਰਜੀਤੀ ਦੁਆਰਾ ਰਾਜ ਬਾਅਦ ਵਿੱਚ ਇੰਨਾ ਮਜ਼ਬੂਤ ਹੋ ਗਿਆ ਕਿ 1857 ਵਿੱਚ ਬੀਜਾਪੁਰ ਅਤੇ ਗੋਲਕੰਡਾ ਦੇ ਰਾਜਿਆਂ ਨੇ ਅਹਿਮਦਨਗਰ ਦੇ ਵਿਰੁੱਧ ਹਮਲੇ ਵਿੱਚ ਉਸ ਦੀ ਸਹਾਇਤਾ ਮੰਗੀ, ਪਰ ਹਿੰਦੂ ਸੈਨਿਕਾਂ ਦੇ ਵਿਵਹਾਰ ਨੇ ਉਨ੍ਹਾਂ ਦੇ ਸੰਘ ਨੂੰ ਵੀ ਹੈਰਾਨ ਕਰ ਦਿੱਤਾ। ਉਨ੍ਹਾਂ ਨੇ ਪੂਰੇ ਦੇਸ਼ ਨੂੰ ਬਰਬਾਦ ਕਰ ਦਿੱਤਾ। ਫਰਿਸ਼ਤਾ ਦੇ ਅਨੁਸਾਰ ਵਿਜੇਨਗਰ ਦੇ ਕਾਫਿਰ, ਜੋ ਕਈ ਸਾਲਾਂ ਤੋਂ ਅਜਿਹੀ ਘਟਨਾ ਦੀ ਕਾਮਨਾ ਕਰ ਰਹੇ ਸਨ, ਨੇ ਕਿਸੇ ਵੀ ਜ਼ੁਲਮ ਨੂੰ ਅਣਉਚਿਤ ਨਹੀਂ ਛੱਡਿਆ। ਉਨ੍ਹਾਂ ਨੇ ਮੁਸਲਮਾਨ ਔਰਤਾਂ ਦਾ ਅਪਮਾਨ ਕੀਤਾ, ਮਸਜਿਦਾਂ ਨੂੰ ਤਬਾਹ ਕੀਤਾ ਅਤੇ ਪਵਿੱਤਰ ਕੁਰਾਨ ਦਾ ਸਤਿਕਾਰ ਵੀ ਨਹੀਂ ਕੀਤਾ। ਇੱਕ ਹੋਰ ਹਿੰਦੂ ਰਾਜ ਉਭਰਿਆ ਅਤੇ ਬਾਅਦ ਵਿੱਚ ਰਾਜਪੂਤਾਨਾ ਵਿੱਚ ਇੱਕ ਸ਼ਕਤੀਸ਼ਾਲੀ ਰਾਜ ਮੇਵਾੜ ਵਿਖੇ ਰਾਣਾ ਸੰਗਾ ਦੇ ਅਧੀਨ ਸ਼ਕਤੀਸ਼ਾਲੀ ਬਣ ਗਿਆ। ਉਹ ਬਾਅਦ ਵਿੱਚ ਮੁਗਲ ਬਾਦਸ਼ਾਹ ਬਾਬਰ ਦੇ ਵਿਰੁੱਧ ਇੱਕ ਮਜ਼ਬੂਤ ਦੁਸ਼ਮਣ ਸਾਬਤ ਹੋਇਆ ਜਦੋਂ ਉਹ ਭਾਰਤ ਵਿੱਚ ਆਪਣਾ ਰਾਜ ਸਥਾਪਿਤ ਕਰਨ ਵਿੱਚ ਰੁੱਝਿਆ ਹੋਇਆ ਸੀ। ਸਲਤਨਤ ਦੇ ਸਮੇਂ ਦੌਰਾਨ ਹਿੰਦੂਆਂ ਦੀ ਆਮ ਸਥਿਤੀ ਦੀ ਸਮੀਖਿਆ ਕਰਦੇ ਹੋਏ ਇਹ ਬਿਨਾਂ ਕਿਸੇ ਝਿਜਕ ਦੇ ਕਿਹਾ ਜਾ ਸਕਦਾ ਹੈ ਕਿ ਉਨ੍ਹਾਂ ਨੂੰ ਉਹ ਸਾਰੀਆਂ ਬੁਨਿਆਦੀ ਸੁਰੱਖਿਆਵਾਂ ਪ੍ਰਾਪਤ ਸਨ ਜਿਨ੍ਹਾਂ ਦੀ ਘੱਟ ਗਿਣਤੀਆਂ ਦੀ ਉਮੀਦ ਕੀਤੀ ਜਾ ਸਕਦੀ ਸੀ ਅਤੇ ਗੈਰ ਮੁਸਲਮਾਨਾਂ ਨੂੰ ਉਨ੍ਹਾਂ ਦੇ ਆਰਥਿਕ ਅਤੇ ਸਮਾਜਿਕ ਢਾਂਚੇ ਨੂੰ ਸੁਰੱਖਿਅਤ ਰੱਖਣ ਦੀ ਇਜਾਜ਼ਤ ਦਿੱਤੀ ਗਈ ਸੀ। ਪਰ ਇਸ ਉਦਾਰਤਾ ਦੀ ਦੁਰਵਰਤੋਂ ਕੀਤੀ ਗਈ। ਇਸੇ ਮਾਧਿਅਮ ਰਾਹੀਂ ਉਨ੍ਹਾਂ ਨੇ ਆਰਥਿਕ ਖੇਤਰ ਵਿੱਚ ਮੁਸਲਮਾਨਾਂ ਨੂੰ ਦਬਾਉਣ ਦੀ ਨੀਤੀ ਨੂੰ ਚਲਾਇਆ ਅਤੇ ਸਪਸ਼ਟ ਤੌਰ ਤੇ ਮੁਸਲਮਾਨਾਂ ਦੁਆਰਾ ਇਸ ਨੂੰ ਨਾਪਸੰਦ ਦੀ ਨਜ਼ਰ ਨਾਲ ਦੇਖਿਆ ਗਿਆ। ਹਿੰਦੂ ਵਪਾਰਕ ਭਾਈਚਾਰੇ ਦੀ ਸਥਿਤੀ ਕਾਫੀ ਬਿਹਤਰ ਸੀ। ਬਰਾਨੀ ਅਨੁਸਾਰ ਮੁਸਲਮਾਨਾਂ ਦੀ ਆਮਦਨ ਪੂਰੀ ਤਰ੍ਹਾਂ ਹਿੰਦੂ ਸ਼ਾਹੂਕਾਰਾਂ ਦੇ ਚੁੰਗਲ ਵਿੱਚ ਸੀ। ਉਨ੍ਹਾਂ ਦਿਨਾਂ ਦੇ ਮਲਿਕ ਅਤੇ ਖਾਨ ਅਤੇ ਰਈਸ ਲਗਾਤਾਰ ਕਰਜ਼ੇ ਵਿੱਚ ਸਨ, ਆਪਣੀ ਬਹੁਤ ਜ਼ਿਆਦਾ ਉਦਾਰਤਾ, ਖਰਚੇ ਅਤੇ ਲਾਭ ਦੇ ਮਾਲਕ ਸਨ। ਉਨ੍ਹਾਂ ਦੇ ਜਨਤਕ ਹਾਲਾਂ ਨੂੰ ਛੱਡ ਕੇ ਕੋਈ ਸੋਨਾ ਜਾਂ ਚਾਂਦੀ ਨਹੀਂ ਲੱਭਿਆ ਜਾ ਸਕਦਾ ਸੀ ਅਤੇ ਉਨ੍ਹਾਂ ਨੇ ਉਨ੍ਹਾਂ ਦੇ ਬਹੁਤ ਜ਼ਿਆਦਾ ਲਾਇਸੈਂਸੀ ਜੀਵਨ ਦੇ ਕਾਰਨ ਕੋਈ ਬਚਤ ਨਹੀਂ ਕੀਤੀ ਸੀ। ਮੁਲਤਾਨੀ ਵਪਾਰੀਆਂ ਅਤੇ ਸਾਹੂਕਾਰਾਂ ਦੀ ਦੌਲਤ ਅਤੇ ਦੌਲਤ ਦਿੱਲੀ ਦੇ ਪੁਰਾਣੇ ਮਲਿਕਾਨ ਅਤੇ ਅਹਿਲਕਾਰਾਂ ਤੋਂ ਵਸੂਲੇ ਗਏ ਵਿਆਜ ਤੋਂ ਸੀ, ਜੋ ਉਨ੍ਹਾਂ ਤੋਂ ਵੱਧ ਸੀਮਾ ਤੱਕ ਪੈਸਾ ਉਧਾਰ ਲੈਂਦੇ ਸਨ ਅਤੇ ਉਨ੍ਹਾਂ ਦੇ ਕਰਜ਼ੇ ਦੇ ਨਾਲ ਉਨ੍ਹਾਂ ਦੇ ਇੱਕਤਾ ਤੋਂ ਵਾਧੂ ਤੋਹਫ਼ੇ ਵੀ ਮੋੜਦੇ ਸਨ। ਜਦੋਂ ਵੀ ਕੋਈ ਮਲਿਕ ਜਾਂ ਖਾਨ ਕੋਈ ਦਾਵਤ ਰੱਖਦਾ ਸੀ ਅਤੇ ਮਸ਼ਹੂਰ ਲੋਕਾਂ ਨੂੰ ਸੱਦਾ ਦਿੰਦਾ ਸੀ, ਤਾਂ ਉਸ ਦੇ ਏਜੰਟ ਮੁਲਤਾਨੀਆਂ ਅਤੇ ਸ਼ਾਹਾਂ ਕੋਲ ਦੌੜਦੇ ਸਨ, ਦਸਤਾਵੇਜ਼ਾਂ ਤੇ ਦਸਤਖਤ ਕਰਦੇ ਸਨ ਅਤੇ ਵਿਆਜ ਸਮੇਤ ਪੈਸੇ ਉਧਾਰ ਲੈਂਦੇ ਸਨ। ਅਲਾਉਦੀਨ ਖਲਜੀ ਵੀ ਆਪਣੀ ਸਰਕਾਰ ਦੇ ਅਹੁਦੇ ਤੋਂ ਖਤਰੇ ਅਤੇ ਹਿੰਦੂ ਦਿਹਾਤੀ ਸਰਦਾਰਾਂ ਦੇ ਵਿਰੋਧੀ ਰਵੱਈਏ ਤੋਂ ਸੁਚੇਤ ਹੋ ਗਿਆ ਅਤੇ ਉਨ੍ਹਾਂ ਦੀਆਂ ਸ਼ਕਤੀਆਂ ਨੂੰ ਰੋਕਣ ਲਈ ਦ੍ਰਿੜ ਹੋ ਗਿਆ। ਬਰਾਨੀ ਖੇਤਾਂ ਤੋਂ ਬਿਲਕੁਲ ਵੀ ਖੁਸ਼ ਨਹੀਂ ਸੀ। ਉਸ ਦਾ ਕੰਮ ਉਸਦੀ ਹਿੰਦੂਆਂ ਪ੍ਰਤੀ ਕੁੜੱਤਣ, ਉਸਦੀ ਕੱਟੜਤਾ ਅਤੇ ਉਸਦੀ ਤੀਬਰ ਜਮਾਤੀ ਚੇਤਨਾ ਨੂੰ ਦਰਸਾਉਂਦਾ ਹੈ। ਉਹ ਕਹਿੰਦਾ ਹੈ ਕਿ ਸਿਰਫ ਕੁਝ ਟਕੇ ਅਤੇ ਚੋਣ ਟੈਕਸ ਦਾ ਭੁਗਤਾਨ ਕਰਕੇ ਹਿੰਦੂ ਆਪਣੀਆਂ ਧਾਰਮਿਕ ਪਰੰਪਰਾਵਾਂ ਨੂੰ ਜਾਰੀ ਰੱਖਣ ਦੇ ਯੋਗ ਸਨ, ਜਦੋਂ ਕਿ ਦੂਜੇ ਪਾਸੇ ਜੇਕਰ ਮੁਸਲਮਾਨ ਬਾਦਸ਼ਾਹ ਸ਼ਕਤੀ ਅਤੇ ਅਹੁਦੇ ਦੇ ਬਾਵਜੂਦ ਜੋ ਉਸ ਨੂੰ ਰੱਬ ਨੇ ਦਿੱਤਾ ਸੀ, ਹਿੰਦੂਆਂ ਤੋਂ ਚੋਣ ਟੈਕਸ, ਜਜ਼ੀਆ ਅਤੇ ਨਜ਼ਰਾਨਾ ਖਿਰਾਜ ਲੈਣ ਵਿੱਚ ਹੀ ਸੰਤੁਸ਼ਟ ਹੈ ਅਤੇ ਕਾਫਿਰਾਂ ਅਤੇ ਦੋਵਾਂ ਨੂੰ ਸੁਰੱਖਿਅਤ ਰੱਖਦਾ ਹੈ।
ਬੇਵਫਾਈ ਅਤੇ ਉਹਨਾਂ ਦਾ ਤਖਤਾ ਪਲਟਣ ਦੀ ਕੋਸ਼ਿਸ਼ ਵਿੱਚ ਆਪਣੀ ਤਾਕਤ ਨੂੰ ਖਤਰੇ ਵਿੱਚ ਪਾਉਣ ਤੋਂ ਇਨਕਾਰ ਕਰਦਾ ਹੈ। ਇਸ ਸਬੰਧ ਵਿੱਚ ਇਸਲਾਮ ਦੇ ਰਾਜਿਆਂ ਅਤੇ ਕਾਫਰਾਂ ਦੇ ਰਈਸ ਵਿੱਚ ਕੀ ਫਰਕ ਹੋਵੇਗਾ? ਕਾਫਰਾਂ ਦੇ ਰਈਸ ਵੀ ਹਿੰਦੂਆਂ ਤੋਂ ਚੋਣ ਟੈਕਸ ਅਤੇ ਸ਼ਰਧਾਂਜਲੀ ਵਸੂਲਦੇ ਹਨ, ਜੋ ਆਪਣੇ ਹੀ ਝੂਠੇ ਪੰਥ ਨਾਲ ਸੰਬੰਧਿਤ ਹਨ। ਅਸਲ ਵਿੱਚ ਉਹ 100 ਗੁਣਾ ਵੱਧ ਟੈਕਸ ਇਕੱਠੇ ਕਰਦੇ ਹਨ। ਜਲਾਲੁਦੀਨ ਖਲਜੀ ਦਾ ਹਵਾਲਾ ਦਿੰਦੇ ਹੋਏ ਉਹ ਕਹਿੰਦਾ ਹੈ, ਹਰ ਰੋਜ਼ ਹਿੰਦੂ ਜਮੁਨਾ ਦੇ ਕੰਢੇ ਮੂਰਤੀ ਪੂਜਾ ਕਰਨ ਲਈ ਝਾਂਜਰਾਂ ਨੂੰ ਮਾਰਦੇ ਅਤੇ ਸੋਫੇ ਦੇ ਗੋਲੇ ਉਡਾਉਂਦੇ ਹੋਏ ਮੇਰੇ ਮਹਿਲ ਤੋਂ ਲੰਘਦੇ ਹਨ। ਜਦੋਂ ਮੇਰਾ ਨਾਮ ਖੁਤਬਾ ਵਿੱਚ ਪੜ੍ਹਿਆ ਜਾ ਰਿਹਾ ਹੈ, ਇਸਲਾਮ ਦੇ ਰਾਖੇ ਵਜੋਂ, ਇਹ ਰੱਬ ਅਤੇ ਉਸ ਦੇ ਪੈਗੰਬਰ ਦੇ ਦੁਸ਼ਮਣ ਮੇਰੀਆਂ ਅੱਖਾਂ ਦੇ ਹੇਠਾਂ ਮੇਰੀ ਰਾਜਧਾਨੀ ਦੇ ਮੁਸਲਮਾਨਾਂ ਵਿੱਚ ਮਾਣ ਨਾਲ ਆਪਣੀ ਅਮੀਰੀ ਦਾ ਪ੍ਰਦਰਸ਼ਨ ਕਰ ਰਹੇ ਹਨ ਅਤੇ ਦਿਖਾਵੇ ਨਾਲ ਰਹੇ ਹਨ। ਉਹ ਆਪਣੇ ਢੋਲ ਅਤੇ ਸੰਗੀਤਕ ਸਾਜ਼ਾਂ ਨੂੰ ਕੁੱਟਦੇ ਹਨ ਅਤੇ ਆਪਣੇ ਝੂਠੇ ਅਭਿਆਸਾਂ ਨੂੰ ਕਾਇਮ ਰੱਖਦੇ ਹਨ। ਹਿੰਦੂਆਂ ਦੁਆਰਾ ਮਾਣੀ ਗਈ ਸਥਿਤੀ ਦੇ ਬਿਰਤਾਂਤ ਦੀ ਆਲੋਚਨਾ ਕਰਦਿਆਂ ਬਰਾਨੀ ਕਹਿੰਦਾ ਹੈ, ਰਾਜਧਾਨੀ ਦਿੱਲੀ ਅਤੇ ਮੁਸਲਮਾਨਾਂ ਦੇ ਸ਼ਹਿਰਾਂ ਵਿੱਚ ਬੇਵਫਾਈ ਦੀਆਂ ਰੀਤਾਂ ਖੁੱਲ੍ਹੇਆਮ ਚਲਾਈਆਂ ਜਾਂਦੀਆਂ ਹਨ। ਮੂਰਤੀਆਂ ਦੀ ਜਨਤਕ ਤੌਰ ਤੇ ਪੂਜਾ ਕੀਤੀ ਜਾਂਦੀ ਹੈ ਅਤੇ ਬੇਵਫਾਈ ਦੀਆਂ ਪਰੰਪਰਾਵਾਂ ਦੀ ਪਾਲਣਾ ਕੀਤੀ ਜਾਂਦੀ ਹੈ। ਪਹਿਲਾਂ ਨਾਲੋਂ ਵੱਧ ਜ਼ੋਰ, ਖੁੱਲ੍ਹੇਆਮ ਅਤੇ ਬਿਨਾਂ ਕਿਸੇ ਡਰ ਦੇ ਕਾਫਿਰ ਆਪਣੇ ਝੂਠੇ ਧਰਮ ਦੇ ਸਿਧਾਂਤਾਂ ਦੀ ਸਿੱਖਿਆ ਨੂੰ ਜਾਰੀ ਰੱਖਦੇ ਹਨ। ਉਹ ਆਪਣੀਆਂ ਮੂਰਤੀਆਂ ਨੂੰ ਵੀ ਸਜਾਉਂਦੇ ਹਨ ਅਤੇ ਆਪਣੇ ਤਿਉਹਾਰਾਂ ਦੌਰਾਨ ਢੋਲ ਅਤੇ ਢੋਲ ਦੀ ਤਾਜ ਨਾਲ ਅਤੇ ਗਾਉਣ ਅਤੇ ਨੱਚ ਕੇ ਆਪਣੀ ਖੁਸ਼ੀ ਮਨਾਉਂਦੇ ਹਨ। ਮਹਿਜ਼ ਥੋੜੇ ਟਕੇ ਅਤੇ ਪੋਲ ਟੈਕਸ ਦੇ ਕੇ ਉਹ ਆਪਣੇ ਝੂਠੇ ਵਿਸ਼ਵਾਸ ਦੀਆਂ ਕਿਤਾਬਾਂ ਵਿੱਚ ਸਬਕ ਦੇ ਕੇ ਅਤੇ ਇਹਨਾਂ ਕਿਤਾਬਾਂ ਵਿੱਚ ਹੁਕਮਾਂ ਨੂੰ ਲਾਗੂ ਕਰਕੇ ਬੇਵਫਾਈ ਦੀਆਂ ਰਵਾਇਤਾਂ ਨੂੰ ਜਾਰੀ ਰੱਖਣ ਦੇ ਯੋਗ ਹਨ।